ਅੰਮ੍ਰਿਤਸਰ ਦੇ ਲਾਰੈਂਸ ਰੋਡ ਦੇ ਬ੍ਰਹਮ ਨਗਰ ਵਿੱਚ ਹੋਈ ਚੋਰੀ। ਬੇਟੀ ਨੂੰ ਬੰਗਲੌਰ ਮਿਲਣ ਗਏ ਦੰਪਤੀ ਦੇ ਘਰ ਨੂੰ ਬਣਾਇਆ ਨਿਸ਼ਾਨਾ। ਲੱਖਾਂ ਰੁਪਏ ਦੀ ਚੋਰੀ ਹੋਣ ਦੀ ਆਸ਼ੰਕਾ। ਚੋਰ ਜਾਂਦੇ ਜਾਂਦੇ ਬਾਥਰੂਮ ਦੀਆਂ ਟੂਟੀਆਂ ਤੱਕ ਉਤਾਰ ਕੇ ਲੈ ਗਏ। ਮਾਮਲਾ ਅੰਮ੍ਰਿਤਸਰ ਦੇ ਲਾਰੈਂਸ ਰੋਡ ਦੇ ਬ੍ਰਹਮ ਨਗਰ ਦਾ ਹੈ, ਜਿੱਥੇ ਆਪਣੀ ਬੇਟੀ ਨੂੰ ਬੰਗਲੌਰ ਮਿਲਣ ਗਏ ਦੰਪਤੀ ਦੇ ਘਰ ਚੋਰਾਂ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਪਰਿਵਾਰ ਦੇ ਰਿਸ਼ਤੇਦਾਰ ਸਤੀਸ਼ ਭਾਟੀਆ ਨੇ ਦੱਸਿਆ ਕਿ ਸਾਨੂੰ ਘਰ ਵੀ ਕੰਮ ਕਰਨ ਵਾਲੀ ਔਰਤ ਨੇ ਦੱਸਿਆ ਕਿ ਚੋਰੀ ਹੋਈ ਹੈ ਅਤੇ ਜਦੋਂ ਅਸੀਂ ਆ ਕੇ ਦੇਖਿਆ ਤਾਂ ਚੋਰਾਂ ਵੱਲੋਂ ਸਾਰੇ ਤਾਲੇ ਤੋੜ ਸਾਰੀਆਂ ਅਲਮਾਰੀਆਂ ਸਾਫ਼ ਕਰ ਦਿੱਤੀਆਂ ਅਤੇ ਬਾਥਰੂਮ ਦੀਆਂ ਟੂਟੀਆਂ ਤੱਕ ਉਤਾਰ ਕੇ ਲੈ ਗਏ ਚੋਰ। ਬਾਕੀ ਜਦੋਂ ਘਰ ਦੇ ਮਾਲਕ ਅਸ਼ੋਕ ਮਹਿਰਾ ਆਉਣਗੇ ਬਾਕੀ ਨੁਕਸਾਨ ਦੀ ਜਾਣਕਾਰੀ ਉਦੋਂ ਹੀ ਪਤਾ ਲੱਗੇਗੀ। ਬਾਕੀ ਅੰਦਾਜ਼ਨ ਇਸ ਚੋਰੀ ਵਿੱਚ ਲੱਖਾਂ ਰੁਪਏ ਦੇ ਨੁਕਸਾਨ ਹੋਣ ਦੀ ਆਸ਼ੰਕਾ ਹੈ। ਇਸ ਸੰਬੰਧੀ ਚੌਂਕੀ ਲਾਰੈਂਸ ਰੋਡ ਦੇ ਇੰਚਾਰਜ ਅਰੁਣ ਕੁਮਾਰ ਨੇ ਦੱਸਿਆ ਕਿ ਸਾਨੂੰ ਸ਼ਿਕਾਇਤ ਮਿਲੀ ਹੈ, ਜਿਸ 'ਤੇ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਅਸ਼ੋਕ ਮਹਿਰਾ ਨਾਮ ਦੇ ਵਿਅਕਤੀ ਦੇ ਘਰ ਚੋਰੀ ਹੋਈ ਹੈ, ਜੋ ਬੀਤੇ 30 ਜੁਲਾਈ ਤੋਂ ਬੰਗਲੌਰ ਆਪਣੀ ਬੇਟੀ ਕੋਲ ਗਏ ਸਨ। ਉਹਨਾਂ ਕੱਲ੍ਹ ਅੰਮ੍ਰਿਤਸਰ ਪਹੁੰਚਣਾ ਹੈ ਅਤੇ ਉਹਨਾਂ ਦੀ ਸਟੇਟਮੈਂਟ ਅਤੇ ਚੋਰੀ ਹੋਏ ਸਮਾਨ ਦੀ ਜਾਣਕਾਰੀ ਲਈ ਜਾਵੇਗੀ। ਫਿਲਹਾਲ ਫਿੰਗਰਪ੍ਰਿੰਟ ਇਕੱਠੇ ਕਰ ਮੁਲਾਜ਼ਮ ਤੈਨਾਤ ਕੀਤੇ ਗਏ ਹਨ ਅਤੇ ਜਲਦੀ ਹੀ ਬਣਦੀ ਕਾਰਵਾਈ ਕੀਤੀ ਜਾਏਗੀ। ਬਾਈਟ ਅਰੁਣ ਕੁਮਾਰ, ਚੌਂਕੀ ਇੰਚਾਰਜ ਅਤੇ ਸਤੀਸ਼ ਭਾਟੀਆ, ਚਸ਼ਮਦੀਦ, 9 Star TV ਦੀ ਇਹ ਰਿਪੋਰਟ। ਮੇਰਾ ਨਾਂ ਸਤੀਸ਼ ਭਾਟੀਆ ਜੀ। ਹਾਂਜੀ, ਸਾਡੇ ਰਿਲੇਟਿਵ ਨੇ ਅਤੇ ਲਾਂਸ ਰੋਡ ਸਾਨੂੰ ਸਵੇਰੇ ਫੋਨ ਆਇਆ ਅਤੇ ਅਸੀਂ ਦੌੜੇ ਆਏ ਹਾਂ ਅਤੇ ਆ ਕੇ ਇਹਨਾਂ ਦੀ ਕੋਠੀ 'ਚ ਦੇਖਿਆ, ਇਹ ਆਪ ਬੰਗਲੌਰ ਗਏ ਨੇ ਆਪਣੀ ਬੇਟੀ ਦੇ ਕੋਲ 2-4 ਦਿਨ ਵਾਸਤੇ ਗਏ ਹਨ ਅਤੇ ਸਵੇਰੇ ਫੋਨ ਆਇਆ ਜਦੋਂ, ਅਤੇ ਅਸੀਂ ਆ ਕੇ ਇੱਕ ਚਾਬੀ ਸਾਡੇ ਕੋਲ, ਅਸੀਂ ਆ ਕੇ ਦੇਖਿਆ, ਖੋਲ੍ਹ ਕੇ ਦੇਖਿਆ, ਆ ਕੇ ਸਾਰਾ ਸਮਾਨ ਖਿਲ ਰਿਹਾ ਪਿਆ, ਸਾਰਾ ਸੇਫ ਵੀ ਟੁੱਟਾ ਪਿਆ, ਅਲਮਾਰੀਆਂ ਟੁੱਟੀਆਂ ਪਈਆਂ ਨੇ। ਅਤੇ ਜਿਸ ਤਰ੍ਹਾਂ ਕਿ ਬਹੁਤ ਤਸੱਲੀ ਦੇ ਨਾਲ ਉਹਨਾਂ ਨੇ ਨਾ ਚੋਰਾਂ ਨੇ ਆਪਣਾ ਕੰਮ ਕੀਤਾ, ਈਵਨ ਕਿ ਟੂਟੀਆਂ ਵੀ ਨਹੀਂ ਛੱਡੀਆਂ ਉਹਨਾਂ ਨੇ ਅਤੇ ਸਾਰੇ ਸੇਫ ਸੂਫ ਤੋੜ ਕੇ ਲੈ ਗਏ ਨੇ। ਅਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੁਣ ਉਹਨਾਂ ਦੇ ਆਉਣ 'ਤੇ ਸਾਨੂੰ ਪਤਾ ਲੱਗੇਗਾ ਕਿ ਅੱਗੋਂ ਕੀ ਬਣਦਾ। ਹੋਰ ਕੀ ਸਮਾਨ ਚੋਰੀ ਹੈ ਤੁਹਾਨੂੰ ਲੱਗਦਾ, ਕਿੰਨੇ ਕੁ ਦਾ ਚੋਰੀ ਹੋਇਆ? ਇਹ ਕੋਈ ਲੱਖਾਂ 'ਚ ਹੀ ਲੱਗਦਾ ਜੀ। ਦੇਖਿਆ ਗਿਆ ਫਲੈਸ਼ਾਂ ਟੂਟੀਆਂ ਤੱਕ ਲਾ ਕੇ ਲੈ ਗਏ? ਹਾਂ, ਟੂਟੀਆਂ ਵੀ ਲਾ ਕੇ ਲੈ ਗਏ, ਰਸੋਈ ਦੀਆਂ ਵੀ ਟੂਟੀਆਂ ਵੀ ਲਾ ਕੇ ਲੈ ਗਏ। ਹਾਂਜੀ, ਪਤਾ ਕਿੱਥੋਂ ਲੱਗਾ? ਇਹ ਸਾਡੇ ਜਿਹੜੀ ਮੇਡ ਹੈ ਉਹ, ਉਹਨਾਂ ਦਾ ਲੜਕਾ, ਉਹਨਾਂ ਕੋਲ ਚਾਬੀ ਹੈ ਅਤੇ ਉਹ ਆ ਕੇ ਸਾਫ਼ ਸਫਾਈ ਕਰਦੇ ਨੇ। ਹਾਂਜੀ, ਸਾਫ਼ ਸਫਾਈ ਕਰਦੇ ਨੇ ਉਹ। ਉਹਨਾਂ ਨੇ ਆ ਕੇ ਦੇਖਿਆ, ਉਹਨਾਂ ਨੇ ਚੈੱਕ ਕੀਤਾ ਅਤੇ ਉਹ ਫਿਰ ਉਹਨਾਂ ਨੇ ਆ ਕੇ ਇਨਫੋਰਮ ਕੀਤਾ, ਆ ਕੇ ਫਿਰ ਸਾਨੂੰ ਫੋਨ ਕਿਹਾ। ਕਿਹੜੀ ਜਗ੍ਹਾ ਹੈ? ਹਾਂਜੀ, ਇਹ ਲਾਰੈਂਸ ਰੋਡ ਬ੍ਰਹਮ ਨਗਰ ਗਲੀ ਨੰਬਰ 1। ਇਹਨਾਂ ਦਾ ਕੋਠੀ, ਉਹਨਾਂ ਦਾ ਨਾਂ ਕੀ? ਅਸ਼ੋਕ ਮਹਿਰਾ ਜੀ। ਉਹਨਾਂ ਦੇ ਘਰ ਚੋਰੀ? ਹਾਂਜੀ ਹਾਂਜੀ, ਉਹਨਾਂ ਦੇ ਘਰ ਚੋਰੀ ਹੋਏ, ਸਾਡੇ ਭਾਈ ਸਾਹਿਬ ਨੇ। ਹਾਂਜੀ, ਬ੍ਰਹਮ ਨਗਰ ਦੇ ਚੋਰੀ ਹੋਈ, ਕੀ ਮੈਟਰ ਕੀ ਗਾ ਸਰ? ਅੱਜ ਸਾਨੂੰ ਮੈਸੇਜ ਮਿਲਿਆ ਸੀ ਕਿ ਬ੍ਰਹਮ ਨਗਰ ਕੋਠੀ ਨੰਬਰ 12 ਦੇ ਵਿੱਚ ਚੋਰੀ ਹੋਈ ਹੈ। ਅਸੀਂ ਮੌਕੇ 'ਤੇ ਜਾ ਕੇ ਦੇਖਿਆ ਸੀ ਕਿ ਉਹ ਪਤਾ ਲੱਗਾ ਕਿ ਜਿਹੜੇ ਕੋਠੀ ਦੇ ਮਾਲਕ ਨੇ ਅਸ਼ੋਕ ਕੁਮਾਰ ਮਹਿਰਾ ਜੀ, ਉਹ 30 ਜੁਲਾਈ ਦੇ ਜਿਹੜੇ ਆ ਆਪਣੀ ਬੇਟੀ ਕੋਲ ਗਏ ਬੰਗਲੌਰ ਅਤੇ ਕੋਠੀ ਪਿੱਛੋਂ ਲੌਕ ਕਰਦੇ ਸੀ। ਬਟ ਕੋਠੀ ਦੀ ਨਿਗਰਾਨੀ ਵਾਸਤੇ ਆਪਣੇ ਰਿਸ਼ਤੇਦਾਰਾਂ ਨੂੰ ਚਾਬੀ ਦੇ ਗਿਆ ਸੀ ਅਤੇ ਨਾਲੇ ਇੱਕ ਆਪਣਾ ਦੀ ਮੇਡ ਜਿਹੜੀ ਆ ਉਹਨੂੰ ਵੀ ਚਾਬੀ ਦੇ ਗਿਆ ਸੀ। ਉਹ ਹਫ਼ਤੇ ਬਾਅਦ ਆ ਕੇ ਸਫਾਈ ਸਫੂਈ ਕਰਾ ਜਾਂਦੇ ਸੀ, ਉਹਦੀ ਦੇਖਭਾਲ ਕਰਦੇ ਸੀ। ਤੋ ਅੱਜ ਸੁਬਾਹ ਉਹਨਾਂ ਨੂੰ ਪਤਾ ਲੱਗਾ ਕਿ ਕੋਈ ਨਾਮਲੂ ਵਿਅਕਤੀ ਅੰਦਰ ਵੜ ਕੇ ਭੰਨ ਤੋੜ ਕਰਕੇ ਗਿਆ ਹੈ, ਕੋਈ ਟੂਟੀਆਂ ਵਗੈਰਾ ਜਿਹੜੀਆਂ ਹੈਗੀਆਂ ਸੀ ਉਹ ਲਾ ਕੇ ਲੈ ਗਿਆ। ਅਤੇ ਉਹਦੇ ਸੰਬੰਧ ਵਿੱਚ ਅਸੀਂ ਮੌਕੇ 'ਤੇ ਗਿਆ ਸੀ, ਅਸੀਂ ਸਟੇਟਮੈਂਟ ਰੱਖਿਆ ਸੀ, ਦੋ ਉਹਨਾਂ ਨੂੰ ਆਖਿਆ ਸੀ ਰਿਸ਼ਤੇਦਾਰਾਂ ਨੂੰ, ਉਹ ਗਏ ਸੀ ਸਤੀਸ਼ ਭਾਟੀਆ ਜੀ। ਉਹ ਕਹਿੰਦੇ ਸੀ ਕਿ ਮੈਂ ਇਸ ਤਰ੍ਹਾਂ ਸਟੇਟਮੈਂਟ ਨਹੀਂ ਦੇਵਾਂਗਾ, ਜਿੰਨੇ ਦੇਰ ਤੱਕ ਉਹ ਆਉਂਦੇ ਨਹੀਂ ਉਹਨਾਂ ਕੱਲ੍ਹ ਆ ਜਾਣਾ ਵਾ, ਉਹਨਾਂ ਦੀ ਟਿਕਟ ਕੱਲ੍ਹ ਦੀ ਹੈਗੀ ਆ, ਕੱਲ੍ਹ ਉਹ ਆ ਜਾਣਾ, ਉਹ ਆਣ ਕੇ ਪ੍ਰੋਪਰ ਆਪਣੇ ਜੋ ਵੀ ਚੋਰੀ ਚੀਜ਼ ਹੋਈ ਆ ਉਹ ਦੇਖ ਕੇ ਆਪਣੇ ਘਰ ਵਿੱਚ ਅਤੇ ਉਹਦੇ ਮੁਤਾਬਕ ਸਟੇਟਮੈਂਟ ਦੇਣਗੇ, ਤੁਸੀਂ ਕਾਰਵਾਈ ਕਰਾਵਾਂਗੇ। ਸਰ, ਹੁਣ ਤੱਕ ਕੀ ਕਾਰਵਾਈ ਕੀਤੀ ਗਈ? ਹੁਣ ਤੱਕ ਅਸੀਂ ਫਿਲਹਾਲ ਤਾਂ ਅਸੀਂ ਮੌਕਾ ਦੇਖ ਕੇ ਆਪਣਾ ਮੌਕੇ ਤੋਂ ਫਿੰਗਰਪ੍ਰਿੰਟ ਵਗੈਰਾ ਜਿਹੜੇ ਆ ਉਠਾਏ ਨੇ, ਜੋ ਸਾਡੀ ਫੋਰਮੈਲਿਟੀ ਕੀ ਸੀ ਅਸੀਂ ਉਹ ਕੀਤੀ ਹੈ। ਬਟ ਉਹਨਾਂ ਸਟੇਟਮੈਂਟ ਸਾਨੂੰ ਨਹੀਂ ਦਿੱਤੀ ਅਜੇ, ਸਟੇਟਮੈਂਟ ਜਿਹੜੀ ਅਸੀਂ ਉਹਨਾਂ ਦੇ ਆਉਣ 'ਤੇ ਜੋ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਸਰ, ਕੀ ਕੈਮਰੇ ਦੀ ਵੀਡੀਓ ਸਾਹਮਣੇ? ਉਹਨਾਂ ਦੇ ਨਿੱਜੀ ਕੋਈ ਕੈਮਰਾ ਨਹੀਂ ਲੱਗਾ, ਬਾਹਰ ਦੂਰ ਕੈਮਰੇ ਲੱਗੇ ਨੇ ਗਲੀਆਂ ਦੇ ਮੋੜ 'ਤੇ, ਜਿਸ ਤਰ੍ਹਾਂ ਇੱਕ ਦੋ ਗਲੀਆਂ ਦੇ ਮੋੜਾਂ 'ਤੇ ਲੱਗੇ ਨੇ, ਜੇ ਉਹਨਾਂ ਦੇ ਵਿੱਚ ਅਸੀਂ ਐਫਰਟ ਕਰ ਰਹੇ ਹਾਂ, ਅਸੀਂ ਕਰਮਚਾਰੀ ਬਿਠਾਇਆ ਹੋਇਆ ਵਾ, ਦਿਖ ਰਿਹਾ ਉਹ, ਅਤੇ ਉਹ 4 ਇਹਨਾਂ ਨੂੰ ਕਲੀਅਰ ਨਹੀਂ ਹੈਗਾ ਕਿਸ ਦਿਨ ਚੋਰੀ ਹੋਈ ਹੈ, ਕਿਉਂਕਿ ਸ਼ੁੱਕਰਵਾਰ ਇਹ ਆਏ ਸੀ ਘਰ ਇੱਥੇ ਦੇਖਣ ਵਾਸਤੇ, ਸ਼ੁੱਕਰਵਾਰ ਤੋਂ ਬਾਅਦ ਇਹ ਅੱਜ ਆਏ ਆ।
चार दिन का वकबा है, चार दिन हम क्लीयर नहीं आ भी कि दिन चोरी हुई है, इन्हों नहीं पता है। तो इस करके अं चार दिन की जी वीडियो असं उ देख रहे हैं, असी कर्मचारी बिठाया हुआ देख रहे हैं, जो भी कोई सानू यह शक्की बंदा नजर आएगा वो असं उ एफर्ट करा।